हेल्थ प्लस प्रोम तुहाडा सब दा स्वागत है। अज असीं तुहानूं लैके चल रहे हां सिटी हेल्थ केयर जो कि जनता दाना मंडी रोड लोहियां खास जिला जलंधर विखे है। यह हस्पताल मरीजां लई एक वरदान है। दूरों दूरों मरीज इत्थे पहुंचदे हन ते अपना इलाज करवांदे हन। इत्थे वख-वख तरीके दीआं फैसिलिटीआं मौजूद ने। इत्थे ओपीडी, एमरजेंसी, मेल वार्ड, फीमेल वार्ड, ICU, लेबर रूम, माइनर OT ਅਤੇ ਹੋਰ ਵੱਖ-ਵੱਖ ਤਰੀਕੇ ਦੀਆਂ ਫੈਸਿਲਿਟੀਆਂ ਮੌਜੂਦ ਹੈ। ਸਾਡੀ ਟੀਮ ਨੇ ਡਾਕਟਰ ਅਰਵਿੰਦ ਛਾਬੜਾ ਜੀ ਨਾਲ ਗੱਲਬਾਤ ਕੀਤੀ ਜੋ ਕਿ MBBS ਨੇ। ਡਾਕਟਰ ਅਰਵਿੰਦ ਛਾਬੜਾ ਜੀ ਨੇ ਸਾਨੂੰ ਸਿਟੀ ਹੈਲਥ ਕੇਅਰ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ। ਖਾਸ ਕਰਕੇ ਆਪਣੇ ਸਵਾਵਾਂ ਦੇ ਰਿਹਾ ਔਰ ਡਾਕਟਰਾਂ ਦੀ ਟੀਮ ਜਿਹੜੀ ਹੈਗੀ ਹੈ ਇੱਥੇ ਡਾਕਟਰ ਛਾਬੜਾ ਜੀ ਔਰ ਡਾਕਟਰ ਮੱਕੜ ਦੋਨੇ ਕੰਬੋਜ ਜੀ ਇਹ ਸਾਰੇ ਜਣੇ ਮਿਲ ਕੇ ਜਿਹੜੇ ਹੈਗੇ ਇਹ ਸੇਵਾ ਨਿਭਾ ਰਹੇ ਨੇ ਔਰ ਅਸੀਂ ਗੱਲ ਕਰ ਰਹੇ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ ਤੁਹਾਡਾ ਸਵਾਗਤ ਹੈ ਸਾਡੇ ਸਪੈਸ਼ਲ ਸ਼ੋਅ 'ਚ। ਥੈਂਕ ਯੂ ਵੈਰੀ ਮੱਚ। ਡਾਕਟਰ ਸਾਹਿਬ ਜਿਸ ਤਰੀਕੇ ਦੇ ਨਾਲ ਤੁਸੀਂ ਮੁਦੰਤਾ ਦਿੱਲੀ ਵਿਖੇ ਪਹਿਲਾਂ ਜਿਹੜੀਆਂ ਹੈਗੀਆਂ ਆਪਣੀਆਂ ਸੇਵਾਵਾਂ ਦੇ ਕੇ ਆਏ ਹੋ ਔਰ ਉਸ ਤੋਂ ਬਾਅਦ ਦੇ ਵਿੱਚ ਇਸ ਹਸਪੀਟਲ ਦੇ ਵਿੱਚ ਕਿਵੇਂ ਤੁਹਾਡੇ ਮਾਈਂਡ 'ਚ ਆਇਆ ਕਿ ਲੋਹੀਆਂ ਖਾਸ ਜਿਹੜਾ ਕਿ ਤੁਹਾਡਾ ਜਨਮ ਪਲੇਸ ਹੈ ਜਿੱਥੇ ਤੁਹਾਡੇ ਬਜ਼ੁਰਗ ਰਹਿੰਦੇ ਨੇ ਕਿਵੇਂ ਕਿਉਂਕਿ ਦਿੱਲੀ ਛੱਡ ਕੇ ਬੰਦਾ ਆਉਂਦਾ ਹੀ ਨੀਗਾ ਪੰਜਾਬ ਦੇ ਵਿੱਚ ਕਿਵੇਂ ਤੁਹਾਡੇ ਮਨ 'ਚ ਆਇਆ ਕਿ ਮੈਂ ਪੰਜਾਬ 'ਚ ਜਾ ਕੇ ਉਹਨਾਂ ਲੋਕਾਂ ਦੀ ਸੇਵਾ ਕਰਾਂ ਜਿਹੜੇ ਲੋਕ ਸਾਡੇ ਬਜ਼ੁਰਗਾਂ ਦੇ ਨਾਲ ਸਾਡੇ ਪਿਤਾ ਜੀ ਦੇ ਨਾਲ ਜਿਹੜੇ ਅਟੈਚ ਹੈ। देखो सर पहली गल तो ये मैदानता एक अर्बन एरिए फुली डेवलप्ड मैट्रोपोलिटन सिटी के बनया हुआ है। वो मीनस लोग उन्होंने समझ है कि असी कि बीमारी लिए कि डॉक्टर को जाना है। मेरा परपस इतने हॉस्पिटल खोलन का यही सगा कि मतलब जिहड़े लोगों नूं अपनी बीमारी का की यही नहीं पता कि मैं किहड़े डॉक्टर नूं दिखावां मेरा मतलब मेरी मर्जी की दवा किहड़े डॉक्टर को मिलेगी। आपां उन्हां नूं एजुकेट करन लई इत्थे हॉस्पिटल खोलिया। मेन अपना एम है हर एक बंदे नूं एजुकेट करिए कि सिर्फ दवाइयां नाल नहीं अपना लाइफ स्टाइल मोडिफिकेशन करन नाल भी कुछ बीमारियां ठीक हो सकदियां ने। ਦੱਸੋ ਜਿੱਦਾਂ ਸ਼ੁਕਰ ਦੀ ਆਪਾਂ ਗੱਲ ਕਰ ਲਈਏ ਔਰ ਤੁਸੀਂ ਬਹੁਤ ਸਾਰੇ ਪ੍ਰੀ ਡਾਇਬਟਿਕ ਪੇਸ਼ੈਂਟ ਜਿਹੜੇ ਦਿੱਲੀ ਹੁੰਦੇ ਸੀਗੇ ਉਹਨਾਂ ਨੂੰ ਵੀ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। ਉਹਨਾਂ ਨੂੰ ਇੱਕ ਉਸ ਲੈਜੈਂਸ ਤੁਸੀਂ ਲਿਆਂਦਾ ਕਿ ਜਿਹ 'ਚ ਉਹਨਾਂ ਨੂੰ ਮੈਡੀਸਨ ਤੋਂ ਬਿਨਾਂ ਹੀ ਸਰ ਗਿਆ ਔਰ ਅੱਜ ਉਹ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਨੇ ਵਧੀਆ। ਕੀ ਕਹਿਣਾ ਚਾਹੋਗੇ ਕਿ ਜਿਵੇਂ ਸ਼ੂਗਰ ਹੈ, ਸ਼ੂਗਰ ਦੀ ਜਦੋਂ ਸਟਾਰਟਿੰਗ ਹੁੰਦੀ ਹੈ ਪ੍ਰੀ ਡਾਇਬਟਿਕ ਤੁਸੀਂ ਹੁੰਦੇ ਹੋ, ਅਗਰ ਉਸ ਸਮੇਂ ਤੋਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਆਪਣਾ ਲਾਈਫ ਸਟਾਈਲ ਚੇਂਜ ਕਰਕੇ ਡਾਇਟ ਦਾ ਪਲਾਨ ਬਣਾ ਕੇ ਔਰ ਆਪਣੇ ਆਪ ਨੂੰ ਮਤਲਬ ਹਰ ਚੀਜ਼ ਨੂੰ ਚੇਂਜ ਕਰਕੇ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ ਬਿਮਾਰੀਆਂ ਤੋਂ। ਸਭ ਤੋਂ ਪਹਿਲੀ ਚੀਜ਼ ਮੀਨਸ ਪ੍ਰੀ ਡਾਇਬਟਿਕਲੀ ਇਹੀ ਹੈ ਵੇਟ ਰਿਡਕਸ਼ਨ ਥੈਰੇਪੀ। ਦੈਟ ਇਜ਼ ਵੀ ਸ਼ੁੱਡ ਡੂ ਮੋਡਰੇਟ ਮਾਈਲਡ ਟੂ ਮੋਡਰੇਟ ਐਕਸਰਸਾਈਜ਼ ਐਵਰੀ 30 ਮਿੰਟਸ। ਦੈਨ ਵੀ ਸ਼ੁੱਡ ਗੋ ਟੂ ਫੋਰ ਵਟ ਡੂ ਵੀ ਸੇ ਲੋ ਗਲਾਈਸ਼ਮਿਕ ਇੰਡੈਕਸ ਫੂਡ। ਦੈਟ ਇਜ਼ ਜਿੱਦਾਂ ਕਿ ਆਪਣੇ ਜਿਹੜਾ ਵੀਟ ਹੈ, ਵੀਟ ਦੇ ਵਿੱਚ ਮੀਨਸ ਹਾਈ ਗਲਾਈਸ਼ਮਿਕ ਇੰਡੈਕਸ ਹੁੰਦਾ, ਉਹਨੂੰ ਆਪਾਂ ਉਹਦੇ ਚੇਂਜ ਕਰਕੇ ਉਹਦੇ ਵਿੱਚ ਆਪਾਂ ਐਡੀਸ਼ਨਲ ਵੀਟ ਦੀ ਛੱਡ ਕੇ ਕੋਈ ਹੋਰ ਚੀਜ਼ਾਂ ਬਾਰਲੇ ਓਟਸ ਐਡ ਕਰਕੇ ਮੀਨਸ ਡਾਇਟ ਦੇ ਨਾਲ ਮੋਡੀਫਿਕੇਟ ਕਰਕੇ ਆਪਾਂ ਉਹਨੂੰ ਲੋ ਕਰ ਸਕਦੇ ਹਾਂ ਬਿਨਾਂ ਦਵਾਈ ਖਾਧੇ। ਦੱਸੋ ਕਿਹੜੇ ਕਿਹੜੇ ਫੈਸਿਲਿਟੀਆਂ ਤੁਸੀਂ ਲੈ ਕੇ ਆਏ ਹੋ ਇੱਥੇ, ਕਿਉਂਕਿ ਤੁਹਾਡੀ ਡਾਕਟਰਾਂ ਦੀ ਟੀਮ ਹੈਗੀ ਆ, ਗੈਨੀ ਦੇ ਡਾਕਟਰ ਵੀ ਆਉਂਦੇ ਨੇ ਔਰ ਉਹਦੇ ਨਾਲ ਨਾਲ ਡਾਕਟਰ ਸਾਹਿਬ ਜਿਹੜੇ ਹੈਗੇ ਤੁਹਾਡੇ ਕਲੀਗ ਉਹ ਵੀ ਇੱਥੇ ਸੇਵਾ ਦੇ ਰਹੇ ਨੇ ਜਿਹੜੇ ਪਹਿਲਾਂ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਸੀਗੇ ਕੋਟੀ ਸੇਖਾਂ ਵਿਖੇ। ਕੀ ਕਹਿਣਾ ਚਾਹੋਗੇ? ਇੱਥੇ ਅਸੀਂ ਹਰ ਚੀਜ਼ ਨਾਲ ਡੀਲ ਕਰਦੇ ਹਾਂ, ਮੇਨਲੀ ਜੋ ਆਪਣੇ ਰੂਰਲ ਏਰੀਆ 'ਚ ਹੋਣਾ ਚਾਹੀਦਾ ਆ, ਮੀਨਸ ਫੋਰ ਐਟ ਨਾਈਟ ਐਮਰਜੈਂਸੀ, ਲੇਬਰ, ਪ੍ਰੈਗਨੈਂਸੀ, ਨੋਰਮਲ ਡਿਲੀਵਰੀ, LSCS, ਸਿਜ਼ੇਰੀਅਨ ਸੈਕਸ਼ਨ, ਫਿਰ ਪਿੱਤੇ ਦੀ ਪੱਥਰੀਆਂ, ਬੱਚੇਦਾਨੀ ਦੀਆਂ ਪੱਥਰੀਆਂ, ਠੀਕ ਹੈ ਨਾ, ਬੱਚੇਦਾਨੀ ਦੇ ਰਸੌਲੀਆਂ, ਅੰਡਾਦਾਨੀ ਚ ਰਸੌਲੀਆਂ, ਹਰ ਤਰ੍ਹਾਂ ਦੇ ਓਪਰੇਸ਼ਨ ਕੀਤੇ ਜਾਂਦੇ। ਜਿੱਦਾਂ ਕਿ ਇੱਥੇ ਫਾਰਮਰ ਆ, ਮੇਨਲੀ ਆਪਣਾ ਰੂਰਲ ਏਰੀਆ, ਇੱਥੇ ਸਾਰੇ ਫਾਰਮਸ ਹੈ। ਫਾਰਮ ਦੇ ਵਿੱਚ ਕੀ ਹੁੰਦਾ ਵਾ, ਮਤਲਬ ਲੋਕ ਰਾਤ ਨੂੰ ਕੰਮ ਕਰਦੇ ਆ, ਕਈ ਵਾਰੀ ਸੱਪ ਕੱਟ ਜਾਂਦਾ, ਸਨੇਕ ਬਾਈਟ ਦਾ ਟ੍ਰੀਟਮੈਂਟ ਇੱਥੇ ਹੁੰਦਾ। ਦੂਸਰੀ ਚੀਜ਼ ਪੋਇਜ਼ਨਿੰਗ, ਪੋਇਜ਼ਨਿੰਗ ਇੱਕ ਬਹੁਤ ਵੱਡਾ ਇਸ਼ੂ ਆ ਅੱਜ ਕੱਲ੍ਹ। ਪੋਇਜ਼ਨਿੰਗ ਦਾ ਵੀ ਪ੍ਰੋਪਰ ਟ੍ਰੀਟਮੈਂਟ ਕੀਤਾ ਜਾਂਦਾ, ਇਹਦੇ ਲਈ ਸਾਡੇ ਕੋਲ ਇੱਕ ਪੋਇਜ਼ਨਿੰਗ ਦੀ ਸਪੈਸ਼ਲਿਸਟ ਟੀਮ ਆ, ਇੱਕ ਇੰਟੈਂਸਿਵਿਸਟ ਆ ਜੋ ਮੀਨਸ ਮਤਲਬ ਹਾਈ ਰਿਸਕ ਪੇਸ਼ੈਂਟ ਨੂੰ ਐਗਜ਼ਾਮਿਨ ਕਰਦੇ ਆ, ਉਹਨਾਂ ਦੇ ਵਿੱਚ ਟਿਊਬ ਵਗੈਰਾ ਪਾਉਣੀ ਪੈਂਦੀ ਆ, ਉਹ ਪਾਉਂਦੇ ਆ। ਮੀਨਸ ਸਾਰਾ ਜੋ ਇਸ ਰੂਰਲ ਏਰੀਏ 'ਚ ਮੀਨਸ ਐਮਰਜੈਂਸੀ ਟ੍ਰੀਟਮੈਂਟ ਚਾਹੀਦਾ ਉਹ ਆਪਣੇ ਕੋਲ ਸਾਰਾ ਹੈਗਾ। ਫਿਰ ਇੱਥੇ ਪੇਸ਼ੈਂਟ ਨੂੰ ਕਈ ਪੇਸ਼ੈਂਟ ਦੇ ਹੁੰਦਾ ਕਿ ਡਾਇਬਟਿਕ ਫੁੱਟ ਹੋ ਜਾਂਦਾ, ਸ਼ੂਗਰ ਜ਼ਿਆਦਾ ਹੁੰਦੀ, ਕੋਈ ਪੈਰ 'ਤੇ ਜ਼ਖਮ ਹੋ ਜਾਂਦਾ, ਉਹ ਪ੍ਰੋਪਰ ਕੇਅਰ ਨਹੀਂ ਕਰਦੇ। ਅਸੀਂ ਇੱਥੇ ਕਾਫੀ ਮਤਲਬ ਇਸ ਪੇਸ਼ੈਂਟ ਨੂੰ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਹਾਂ ਕਿ ਜਿੱਦਾਂ ਤੁਸੀਂ ਆਪਣੇ ਮੂੰਹ ਦਾ ਧਿਆਨ ਰੱਖਦੇ ਹਾਂ, ਇੱਦਾਂ ਹੀ ਸ਼ੂਗਰ ਦੇ ਵਿੱਚ ਤੁਸੀਂ ਆਪਣੇ ਪੈਰਾਂ ਦਾ ਧਿਆਨ ਰੱਖਣਾ। ਫਿਰ ਅਸੀਂ ਬਹੁਤ ਸਾਰੇ ਸਾਡੀ ਟੀਮ ਹੈਗੀ ਆ ਸਟਾਫ ਦੀ ਜੋ ਮੀਨਸ ਹਾਈਲੀ ਟ੍ਰੇਨਡ ਆ ਡਾਇਬਟਿਕ ਫੁੱਟ ਡਰੈਸਿੰਗ ਲਈ। ਡਾਕਟਰ ਜਿਸ ਤਰੀਕੇ ਨਾਲ ਤੁਸੀਂ ਇਨਡੋਰ ਵੀ ਜਿਹੜਾ ਹੈਗਾ ਇਹਦੇ ਨਾਲ ਹੀ ਬਣਾਇਆ ਹੋਇਆ ਹੈ ਔਰ ਪੇਸ਼ੈਂਟ ਦੇ ਰਹਿਣ ਦੀ ਵਿਵਸਥਾ ਵੀ ਤੁਹਾਡੇ ਦੁਆਰਾ ਕੀਤੀ ਗਈ ਹੈਗੀ ਔਰ ਬਹੁਤ ਸੋਹਣੇ ਤੁਸੀਂ ਬੈਡਸ ਲਗਾ ਕੇ ਔਰ ਬੜਾ ਇਹਨੂੰ ਸਾਫ਼ ਸੁਥਰਾ ਜਿਹੜਾ ਹੈਗਾ ਹੋਸਪਿਟਲ ਬਣਾਇਆ ਹੈਗਾ ਔਰ ਉਹਦੇ ਨਾਲ ਨਰਸਿੰਗ ਸਟਾਫ ਦੀ ਗੱਲ ਕਰ ਲਈਏ ਤੁਹਾਡੇ ਕੋਲ ਟ੍ਰੇਨਡ ਨਰਸਿੰਗ ਸਟਾਫ ਹੈਗਾ ਇੱਥੇ ਜਿਹੜਾ ਕਿ ਰਾਊਂਡ ਦੀ ਕਲੋਕ ਰਹਿੰਦਾ। ਹਾਂਜੀ
ਸਾਡੇ ਕੋਲ 2 ANM ਹੈਗੇ ਆ ਵਿਦ ਫੀਮੇਲ ANM ਵਿਦ ਮੋਰ ਦੈਨ 15 ਇਅਰਸ ਆਫ ਐਕਸਪੀਰੀਅੰਸ ਮੀਨਸ ਸ਼ੀ ਇਜ਼ ਸੱਚ ਅ ਟ੍ਰੇਨਡ ਲੇਡੀ ਦੈਟ ਸ਼ੀ ਕੈਨ ਡੂ ਨੋਰਮਲ ਬਾਈ ਹਰਸੈਲਫ ਔਰ ਦੱਸਾਂ ਇਹਦੇ ਨਾਲ ਨਾਲ ਜੇ ਆਪਾਂ ਵੈਕਸੀਨੇਸ਼ਨ ਦੀ ਗੱਲ ਕਰ ਲਈਏ ਜਿਹੜਾ ਕਿ ਤੁਸੀਂ ਉਹਦੇ ਲਈ ਪੂਰਾ ਜਿਹੜਾ ਬੱਚਿਆਂ ਦਾ ਜਿਹੜਾ ਹੈਗਾ ਸਿਸਟਮ ਬਣਾਇਆ ਹੋਇਆ ਹੈ ਕਿ ਵੈਕਸੀਨੇਸ਼ਨ ਦਾ ਸਾਰਾ ਇੱਥੇ ਸਿਟੀ ਹੈਲਥ ਦੇ ਵਿੱਚ ਬੱਚਿਆਂ ਨੂੰ ਮਿਲੂਗਾ ਸਾਡੇ ਕੋਲ ਪੂਰੇ ਪ੍ਰੋਪਰ ਵੈਕਸੀਨੇਸ਼ਨ ਚਾਰਟ ਹੈ ਜਿੱਦਾਂ ਅੱਜ ਡਿਲੀਵਰੀ ਹੁੰਦੀ ਹੈ ਬੱਚੇ ਦੇ ਹੈਪੇਟਾਈਟਿਸ BCG ਠੀਕ ਹੈ ਸਾਰੇ ਹਰ ਤਰ੍ਹਾਂ ਦਾ ਵੈਕਸੀਨੇਸ਼ਨ ਕੀਤਾ ਜਾਂਦਾ TT ਇਨ ਕੇਸ ਜੇ ਕਿਸੇ ਦੇ ਸੱਟ ਵੱਜਦੀ ਹੈ ਟੈਟਨਸ ਐਵਰੀਥਿੰਗ ਫਿਰ ਆਪਾਂ ਰਾਈਟ ਨਾਓ ਕੋਵਿਡ ਦਾ ਵੀ ਪੂਰਾ ਟ੍ਰੀਟਮੈਂਟ ਕਰ ਰਹੇ ਹਾਂ ਇੱਥੇ ਮੀਨਸ ਪੋਸਟ ਕੋਵਿਡ ਰਿਕਵਰੀ ਮੀਨਸ ਪੋਸਟ ਕੋਵਿਡ ਜਨਰਲਾਈਜ਼ਡ ਵੀਕਨੈਸ ਇਜ਼ ਸੱਚ ਏ ਗ੍ਰੇਟ ਪ੍ਰੋਬਲਮ ਨਾਓਡੇਜ਼ ਉਹਦੇ ਲਈ ਆਪਾਂ ਜਨਰਲਾਈਜ਼ਡ ਵੀਕਨੈਸ ਨੂੰ ਵੀ ਰਿਕਵਰ ਕਰਦੇ ਹਾਂ ਜੋ ਪੋਸਟ ਕੋਵਿਡ ਕੰਪਲੀਕੇਸ਼ਨਸ ਆਉਂਦੀਆਂ ਪੇਸ਼ੈਂਟਸ ਨੂੰ ਮੀਨਸ ਜਨਰਲਾਈਜ਼ ਆਪਣੇ ਡੇਲੀ ਮਰਰਾ ਦੇ ਕੰਮ ਨਹੀਂ ਕਰ ਸਕਦੇ ਕਿ ਵੀਕਨੈਸ ਇੰਨੀ ਹੋ ਜਾਂਦੀ ਹੈ ਉਸ ਕਰਕੇ ਅਸਲ ਦੇ ਨਾਲ ਨਾਲ ਆਪਾਂ ਹਰਟ ਦੀ ਗੱਲ ਕਰ ਲਈਏ ਤਾਂ ਕਿਉਂਕਿ ਇਸ ਏਰੀਆ ਦੇ ਵਿੱਚ ਤੁਸੀਂ ਹਰਟ ਦੀ ਜਿਹੜੀ ਹੈਗੀ ਆ ਸੇਵਾਵਾਂ ਨਾਲ ਲੈ ਕੇ ਆਏ ਹੋ ਕਿ ਕੋਈ ਵੀ ਪੇਸ਼ੈਂਟ ਆ ਜਦੋਂ ਉਹਨਾਂ ਨੂੰ ਐਂਗਜ਼ਾਇਟੀ ਹੁੰਦੀ ਆ ਔਰ ਉਹਨਾਂ ਨੂੰ ਲੱਗਦਾ ਕਿ ਵੀ ਆਰ ਗੋਇੰਗ ਫੋਰ ਹਾਰਟ ਅਟੈਕ ਉਸ ਟਾਈਮ ਦੇ ਉੱਤੇ ਤੁਹਾਡੇ ਕੋਲ ਇੱਥੇ ਮੁੱਢਲੀ ਸਹਾਇਤਾ ਵੀ ਹੈਗੀ ਆ ਔਰ ECG ਵੀ ਤੁਸੀਂ ਇੱਥੇ ਹੈ ਤੁਹਾਡੇ ਕੋਲ ਕੀ ਕਹਿਣਾ ਚਾਹੋਗੇ ਹਾਰਟ ਲਈ ਆਪਣੇ ਕੋਲ ਇੱਕ ਆਪਣੇ ਡਾਕਟਰ ਸਾਹਿਬ ਹੈਗੇ ਆ DM ਕਾਰਡੀਓਲੋਜਿਸਟ ਡਾਕਟਰ ਗੌਰਵ ਗੁਪਤਾ ਉਹਨਾਂ ਨਾਲ ਸਾਡੀ ਮੀਨਸ ਅਟੈਚਮੈਂਟ ਹੈਗੀ ਹੈ ਫਿਰ ਦੂਸਰੀ ਚੀਜ਼ ਰਾਈਟ ਨਾਓ ECG ਹੈਗੀ ਆਪਣੇ ਕੋਲ ਫੁੱਲੀ 5 ਪੈਰਾ ਕਾਰਡੀਅਕ ਮੋਨੀਟਰਸ ਹੈਗੇ ਆ ਜੋ ਪ੍ਰੋਪਰ ਰੀਡਿੰਗ ਦਿੰਦੇ ਆ ਆਪਣੇ ਕੋਲ ਟ੍ਰੇਨ ਸਟਾਫ ਹੈਗਾ ਜੋ ਐਮਰਜੈਂਸੀ ਹੈਂਡਲ ਕਰਦਾ ਹੈ ਔਨ ਦਾ ਸਪੋਟ ਵਿਲ ਗਿਵ ਫਸਟ ਏਡ ਟੂ ਦਾ ਪੇਸ਼ੈਂਟ ਫਸਟ ਦੈਨ ਵਿਲ ਰੈਫਰ ਹਿਮ ਦੱਸੋ ਐਸ ਫਾਰ ਐਸ ਜਿਹੜਾ ਜਿਸ ਤਰੀਕੇ ਦੇ ਨਾਲ ਅੱਜ ਸਿਨੈਰੀਓ ਬਣਿਆ ਬਵਾਸੀਰ ਜਿਹੜੀ ਹੈਗੀ ਆ ਬੜੀ ਵੱਧਦੀ ਜਾ ਰਹੀ ਹੈ ਡਿਪਰੈਸ਼ਨ ਬੜਾ ਵੱਧਦਾ ਜਾ ਰਿਹਾ ਹੈਗਾ ਫੈਟੀ ਲੀਵਰ ਬੜਾ ਵੱਧਦਾ ਜਾ ਰਿਹਾ ਕੀ ਕਹਿਣਾ ਚਾਹੋਗੇ ਕਿ ਤੁਸੀਂ ਹਰੇਕ ਚੀਜ਼ ਨੂੰ ਉੱਥੇ ਹੈਂਡਲ ਕੀਤਾ ਮਦੰਦਾ ਤੁਸੀਂ ਰਹੇ ਹੋ ਤੁਸੀਂ ਆਲ ਰਾਊਂਡ ਰਹੇ ਹੋ ਤੁਸੀਂ ਹਰ ਬਿਮਾਰੀ ਨੂੰ ਮਤਲਬ ਜਿਹੜਾ ਹੈਗਾ ਉੱਥੇ ਬੜੀ ਨਜ਼ਦੀਕ ਤੋਂ ਦੇਖ ਲਿਆ ਔਰ ਉੱਥੇ ਪੇਸ਼ੈਂਟ ਦੀ ਫਲੋ ਬਹੁਤ ਜ਼ਿਆਦਾ ਹੁੰਦੀ ਆ ਕੀ ਕਹਿਣਾ ਚਾਹੋਗੇ ਡਿਪਰੈਸ਼ਨ ਤੇ ਮੈਂ ਇਹੀ ਕਹਿਣਾ ਚਾਹੂੰਗਾ ਡਿਪਰੈਸ਼ਨ ਦਾ ਇੱਕ ਸਿੰਪਲ ਜਿਹਾ ਸੋਲੂਸ਼ਨ ਹੈ ਮੈਡੀਕੇਸ਼ਨ ਤਾਂ ਇੱਕ ਸੈਕੰਡਰੀ ਸਟੈਪ ਹੈ ਇਨੀਸ਼ੀਅਲ ਸਟੈਪ ਹੈਗਾ ਡਿਪਰੈਸ਼ਨ ਦਾ ਲੈਟਸ ਟਾਕ ਪੇਸ਼ੈਂਟ ਦੇ ਨਾਲ ਗੱਲ ਕਰੋ ਉਹਦੇ ਨਾਲ ਗੱਲ ਕਰਕੇ ਉਹਦਾ ਜਵਾਬ ਲੱਭੋ ਕਿ ਇਸ ਚੀਜ਼ ਦਾ ਮੇਨਲੀ ਅੱਜ ਕੱਲ੍ਹ ਡਿਪਰੈਸ਼ਨ ਇਸ ਕਰਕੇ ਹੈ ਕਿ ਓਲਡ ਏਜ ਦੇ ਵਿੱਚ ਪੇਸ਼ੈਂਟ ਦੀ ਕੇਅਰ ਜੋ ਉਹਨਾਂ ਨੂੰ ਸਮਝ ਨਾ ਪੈਂਦਾ ਮੀਨਸ ਆਪਾਂ ਨੂੰ ਪ੍ਰੋਪਰ ਉਹਨਾਂ ਨੂੰ ਰੀਹੈਬ ਦੇਣਾ ਪੈਂਦਾ ਗੱਲਬਾਤ ਨਾਲ ਕੇਅਰਿੰਗ ਨਾਲ ਦੂਸਰੀ ਚੀਜ਼ ਫਿਰ ਮੈਡੀਕੇਸ਼ਨ ਪਰ ਤੁਸੀਂ ਕਾਉਂਸਲਿੰਗ ਤੇ ਮੈਡੀਸਨ ਦੋਨਾਂ ਦਾ ਮਤਲਬ ਸਮੇਲ ਕਰ ਦਿਓ ਫਰਸਟ ਇਜ਼ ਕਾਉਂਸਲਿੰਗ ਰੀਹੈਬਿਲਿਟੇਸ਼ਨ ਐਂਡ ਆਲਸੋ ਐਸ ਫਾਰ ਐਸ ਥੀਸ ਬਿਮਾਰੀਆਂ ਜਿਹੜੀਆਂ ਜਿੱਦਾਂ ਬਵਾਸੀਰ ਦੀ ਆਪਾਂ ਗੱਲ ਕਰ ਲਈ ਹੈ ਜਿਹਦਾ ਕਿ ਅੱਜ ਕਾਫੀ ਐਪੀਡੈਮਿਕ ਬਣਾ ਹੋਇਆ ਉਹਦੇ 'ਚ ਵੀ ਤੁਸੀਂ ਬਹੁਤ ਮਤਲਬ ਮੈਡੀਸਨਸ ਦੇ ਨਾਲ ਹੀ ਉਹਨੂੰ ਕਿਓਰ ਕਰ ਦਿੰਦੇ ਹੋ ਔਰ ਉਹਦਾ ਲਾਈਫ ਸਟਾਈਲ ਜਿੱਦਾਂ ਪਹਿਲਾਂ ਕਿਹਾ ਉਹਦੇ ਨਾਲ ਜੋ ਕਿ ਬਵਾਸੀਰ ਦੀ ਪ੍ਰੋਬਲਮ ਹੈ ਉਹਦੇ ਵਿੱਚ ਆਪਾਂ ਫਿਰ ਆਪਾਂ ਡਾਇਟ ਮੋਡੀਫਿਕੇਸ਼ਨ ਕਰਦੇ ਹਾਂ ਪੇਸ਼ੈਂਟ ਦਾ ਪੂਰਾ ਡਾਇਟ ਚਾਰਟ ਲੈਂਦੇ ਹਾਂ ਕਿ ਪੇਸ਼ੈਂਟ ਸਵੇਰ ਤੋਂ ਲੈ ਕੇ ਕੀ ਖਾਂਦਾ ਉਹਦੇ ਵਿੱਚ ਆਪਾਂ ਮੇਨਲੀ ਰਫੇਜ ਐਡ ਕਰਦੇ ਹਾਂ ਫਾਈਬਰ ਡਾਇਟ ਐਡ ਕਰਦੇ ਹਾਂ ਜਿਵੇਂ ਕਿ ਸੈਲਡ ਸੈਲਡ ਇਜ਼ ਸੈਲਡ ਮੇਨਲੀ ਕੰਸਿਸਟ ਆਫ 70% ਵਾਟਰ ਵਾਟਰ ਕੀ ਕਰਦਾ ਆਪਣੇ ਮੂਵਮੈਂਟ ਗੱਟ ਮੂਵਮੈਂਟ ਪ੍ਰੋਪਰ ਰੱਖਦਾ ਨਾਲ ਆਪਾਂ ਪ੍ਰੀਬਾਇਓਟਿਕ ਪ੍ਰੋਬਾਇਓਟਿਕ ਨਾਲ ਲਗਾ ਕੇ ਫਿਰ ਉਹਨੂੰ ਪ੍ਰੋਪਰਲੀ ਡਾਇਟ ਮੋਡੀਫਿਕੇਸ਼ਨ ਨਾਲ ਟ੍ਰੀਟ ਕਰਨ ਦੀ ਕੋਸ਼ਿਸ਼ ਕਰਦੇ ਵਿਦ ਮੈਡੀਸਨ ਅਗਰ ਗ੍ਰੇਡ 1 ਹੋਵੇ ਗ੍ਰੇਡ 2 ਹੋਵੇ ਪਾਇਲਸ ਮੀਨਸ ਉਹ ਠੀਕ ਹੋ ਸਕਦਾ ਜਿੱਦਾਂ ਗ੍ਰੇਡ ਮੀਨਸ ਪਾਇਲਸ ਗ੍ਰੇਡ 4 ਹੋ ਜਾਂਦਾ ਉਹਦੇ ਲਈ ਆਪਾਂ ਨੂੰ ਆਪਰੇਟ ਕਰਨਾ ਪੈਂਦਾ ਅੱਡਾ ਸਰ ਜਿਸ ਤਰੀਕੇ ਦੇ ਨਾਲ ਤੁਸੀਂ ਬੱਚਿਆਂ ਦੀ ਗੱਲ ਕਰੀ ਹੈਗੀ ਆ ਫੀਮੇਲ ਦੇ ਵਿੱਚ PCOD ਦੀ ਜਿਹੜੀ ਬੜੀ ਵੱਡੀ ਪ੍ਰੋਬਲਮ ਜਿਹੜੀ ਹੈਗੀ ਆ ਅਰਾਈਜ਼ ਹੋ ਰਹੀ ਹੈਗੀ ਆ ਕਿਉਂਕਿ ਲਾਈਫ ਸਟਾਈਲ ਆ ਜਿਹੜਾ ਉਹੀ ਸਾਰਾ ਮੋਡੀਫਿਕੇਸ਼ਨ ਜਿਹੜਾ ਨਹੀਂ ਹੈ ਔਰ ਬਹੁਤ ਜਲਦੀ ਜਿਹੜਾ ਹੈਗਾ ਇਹ ਛੋਟੇ ਛੋਟੇ ਬੱਚਿਆਂ ਜਿਹੜੀਆਂ ਹੈਗੀਆਂ 13-14 ਸਾਲ ਦੇ ਬੱਚੇ ਉਹਨਾਂ ਨੂੰ PCOD ਨਾਲ ਗ੍ਰਸਤ ਹੋਣਾ ਪੈ ਰਿਹਾ ਉਹਦੇ ਬਾਰੇ ਕਹਿੰਦੇ ਮੇਨਲੀ ਫਿਰ ਆਪਾਂ ਉੱਥੇ ਹੀ ਆ ਜਾਂਦੇ ਇਹ ਸਾਰੀ ਪ੍ਰੋਬਲਮ ਦੀ ਜੜ੍ਹ ਇੱਕ ਹੀ ਹੈ ਸਭ ਤੋਂ ਪਹਿਲਾਂ ਆਪਾਂ ਨੂੰ ਆਪਣੀ ਡਾਇਟ ਮੋਡੀਫਿਕੇਸ਼ਨ ਕਰਨੀ ਪੈਂਦੀ ਹੈ ਵਿਦ ਪ੍ਰੋਪਰ ਰੂਟੀਨ ਉਹਦੇ ਲਈ ਆਪਾਂ ਨੂੰ ਕੀ ਕਰਨਾ ਪੈਂਦਾ ਫਿਰ ਮਾਈਲਡ ਟੂ ਮੋਡਰੇਟ ਐਕਸਰਸਾਈਜ਼ ਦੈਨ ਡਾਇਟ ਮੋਡੀਫਿਕੇਸ਼ਨ ਦੈਨ ਪਲੱਸ ਹਾਰਮੋਨਲ ਥੈਰੇਪੀ ਐਂਡ ਮੈਡੀਕੇਸ਼ਨ ਅਸਰ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇਸ ਏਰੀਆ 'ਚ ਤੁਸੀਂ ਆਏ ਹੋ ਔਰ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਕਿਸ ਤਰੀਕੇ ਦੇ ਨਾਲ ਤੁਸੀਂ ਅੱਗੇ ਤੋਂ ਅੱਗੇ ਜਿਹੜਾ ਹੈਗਾ ਇਸ ਨੂੰ ਵਧਾ ਰਹੇ ਹੋ ਜਿੱਦਾਂ DM ਕਾਰਡੀਓਲੋਜੀ ਤੁਹਾਡੇ ਨਾਲ ਅਟੈਚ ਹੋ ਗਏ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਡਨੀ ਦੇ ਡਾਕਟਰ ਜਿਹੜੇ ਹੈਗੇ ਉਹਨਾਂ ਨਾਲ ਵੀ ਤੁਹਾਡੀ ਅਟੈਚਮੈਂਟ ਹੈਗੀ ਆ ਔਰ ਜਿੱਦਾਂ ਪਿੱਤੇ ਦੀ ਪੱਥਰੀ ਦੀ ਗੱਲ ਕਰ ਲਈਏ ਜਿੱਦਾਂ ਹੋਰ ਪੱਥਰੀਆਂ ਦੀ ਗੱਲ ਕਰ ਲਈਏ
ਉਹਦੇ ਲੈਪਰੋਸਕੋਪਿਕ ਸਰਜਰੀ ਆ ਤੁਸੀਂ ਇਸ ਏਰੀਆ 'ਚ ਲੈ ਕੇ ਆ ਰਹੋ। ਆਉਣ ਵਾਲੇ ਸਮੇਂ 'ਚ ਅਸੀਂ ਮੰਨੀਏ ਕਿ ਇੱਕ ਬਹੁਤ ਵੱਡਾ ਹੋਸਪਿਟਲ ਜਿਹੜਾ ਹੈਗਾ ਸਿਟੀ, ਇਹ ਤਾਂ ਇੱਕ ਮਤਲਬ ਇੱਕ ਬੂਟਾ ਲਾਇਆ ਹੈਗਾ ਜਿਹੜਾ ਕਿ ਸ਼ਾਨਦਾਰ ਪੇਡ ਦਾ ਰੂਪ ਧਾਰਨ ਕਰ ਜੂਗਾ। ਔਰ ਜਿਸ ਤਰੀਕੇ ਦੇ ਨਾਲ ਤੁਹਾਨੂੰ ਇੱਥੇ ਰਿਸਪੋਂਸ ਮਿਲ ਰਹੀ ਆ, ਤੁਹਾਡੇ ਬਜ਼ੁਰਗਾਂ ਦਾ ਬਹੁਤ ਵੱਡਾ ਨਾਮ ਬਣਾਇਆ ਇਸ ਏਰੀਏ ਦੇ ਵਿੱਚ, ਉਹਨਾਂ ਦਾ ਜਿਹੜਾ ਹੈਗਾ ਖੁਸ਼ਬੂ ਜਿਹੜੀ ਹੈਗੀ ਇੱਥੇ ਦੇਖਣ ਨੂੰ ਮਿਲ ਰਹੀ ਆ। ਪੇਸ਼ੈਂਟ ਆਉਂਦੇ ਆ, ਉਹਨਾਂ ਨੇ ਉਹ ਲੱਗਦਾ ਸਾਡਾ ਬੱਚਾ ਹੈ, ਸਾਡਾ ਬੱਚਾ, ਮਤਲਬ ਜਿਸ ਤਰੀਕੇ ਨਾਲ ਪਿਆਰ ਕਰ ਰਹੇ ਨੇ ਲੋਕ। ਸਾਡਾ ਮੇਨ ਏਮ ਇਹੀ ਆ, ਸਰਵ ਟੂ ਹਿਊਮੈਨਿਟੀ, ਆਪਾਂ ਮਨੁੱਖਤਾ ਦੀ ਸੇਵਾ ਕਰੀਏ। ਮੀਨਸ ਜੇ ਪੇਸ਼ੈਂਟ ਮੇਰਾ ਪੇਸ਼ੈਂਟ ਅੱਜ ਮੇਰੇ ਤੋਂ ਖੁਸ਼ ਹੋ ਕੇ ਜਾਂਦਾ, ਇਹਦਾ ਮਤਲਬ ਆਈ ਐਮ ਡੂਇੰਗ ਸਮਥਿੰਗ ਗੁੱਡ। ਥੈਂਕ ਯੂ ਡਾਕਟਰ। ਥੈਂਕ ਯੂ। ਹੁਣ ਅਸੀਂ ਡਾਕਟਰ ਸਾਹਿਬ ਛਪੜਾ ਜੀ ਨਾਲ, ਛਪੜਾ ਜੀ ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਬੜਾ ਮਾਡਰਨਾਈਜ਼ ਤਰੀਕੇ ਦੇ ਨਾਲ ਔਰ ਬੜੀ ਟੈਕਨੀਕਲੀ ਹਾਈ ਤਰੀਕੇ ਦੇ ਨਾਲ ਬਣਾਇਆ, ਛੋਟਾ ਜਿਹਾ ਸਥਾਨ ਸੀਗਾ ਲੇਕਿਨ ਤੁਸੀਂ ਉਹਨੂੰ ਇੱਕ ਵਧੀਆ ਹੋਸਪਿਟਲ ਦਾ ਰੂਪ ਦਿੱਤਾ, ਕੀ ਕਹਿਣਾ ਚਾਹੋਗੇ ਆਹ ਏਰੀਆ ਕਿਹੜਾ ਹੈ? ਇਹ ਸਰ ਆਪਣੀ ਐਂਟਰੀ ਟੂ ਰਿਸੈਪਸ਼ਨ, ਇੱਥੇ ਆਪਣੇ ਵਾਈਟਲ ਚੈੱਕ ਹੁੰਦੇ ਆ, ਮੇਨ ਪੇਸ਼ੈਂਟ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਰਜਿਸਟ੍ਰੇਸ਼ਨ ਕਰਾ ਕੇ ਪੇਸ਼ੈਂਟ ਇੱਥੇ, ਇਹ ਆਪਣਾ ਵੇਟਿੰਗ ਏਰੀਆ ਆ ਜਾਂਦਾ, ਓ ਪੀ ਡੀ ਦੇ ਨਾਲ ਹੀ ਆਪਣਾ ਐਮਰਜੈਂਸੀ ਏਰੀਆ, ਮੀਨਸ ਐਨੀ ਐਮਰਜੈਂਸੀ ਕਮਸ ਦਾ ਫਸਟ ਅਪਰੋਚ ਇਸ ਦਿਸ। ਇਹ ਆਪਣਾ 5 ਪੈਰਾ ਕਾਰਡੀਅਕ ਮੋਨੀਟਰ ਹੈ। This is 5 para? Cardiac monitor. Okay. With ECG. This is our emergency crash cart. Okay. And this is the medical examination bag. We do here emergency also. ये अपना इथे daycare with male and female ward. With partition of male and female. This is our in-house lab. We do everything here, LFT, EFT, CBC, Vidal, malaria parasites, then simple HIV, HCV, HBS, AD, everything, all tests are done here, vitamin D, B12, hormonal, entire dispensary, we have all type of medications with the emergency. And also on less rates? Yeah, also on less rates. This is our ICU area. The labor room with minor OT. With centralized oxygen. ਅੰਕਲ ਜੀ ਜਿਸ ਤਰੀਕੇ ਦੇ ਨਾਲ ਇਸ ਬੱਚੇ ਨੇ ਅਰਵਿੰਦ ਨੇ ਇਸ ਏਰੀਆ ਦੇ ਵਿੱਚ ਆ ਕੇ ਪਹਿਲਾਂ ਮਦਨਤਾ ਸੇਵਾ ਕੀਤੀ ਔਰ ਤੁਹਾਡਾ ਪਰਿਵਾਰ ਜਿਹੜਾ ਪੁੜ ਤੋਂ ਹੀ ਸੇਵਾਦਾਰ ਪਰਿਵਾਰ ਹੈਗਾ, ਲੋਕਾਂ ਦੇ ਨਾਲ ਵਿਚਰਿਆ ਤੁਸੀਂ ਔਰ 3 ਪੀੜ੍ਹੀਆਂ ਹੋ ਗਈਆਂ ਵਿਚਰਦਿਆਂ ਨੂੰ ਔਰ ਬੇਟੇ ਨੇ ਵੀ ਸੇਵਾ ਕੀਤੀ ਸਮਾਜ ਦੀ ਔਰ ਪੋਤਾ ਵੀ ਜਿਹੜਾ ਹੈਗਾ ਇਸੇ ਫੀਲਡ 'ਚ ਆ ਗਿਆ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਟਾਰ ਪਲੱਸ 'ਤੇ ਤੁਹਾਡਾ, ਜਿਨ੍ਹਾਂ ਨੇ ਸਮਾਂ ਦੇ ਕੇ ਸਾਡੇ ਅੱਜ ਹਸਪਤਾਲ ਦੇ ਵਿੱਚ ਉੱਤੇ ਦੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੈਂ ਤਾਂ ਸਿਰਫ ਇਹੀ ਕਹਿਣਾ ਚਾਹੂੰਗਾ ਕਿ ਅੱਜ ਕੱਲ੍ਹ ਜਿਹੜੀ ਦੀ ਜਨਰੇਸ਼ਨ ਹੈ ਜਿਹੜੀ ਉਹ ਬਾਹਰ ਨੂੰ ਤਰਜੀਹ ਦੇ ਰਹੀ ਹੈ, ਬਾਹਰ ਜਾ ਰਹੀ ਹੈ। ਮੇਰੀ ਸੋਚ ਇਹੀ ਸੀ ਵੀ ਮੇਰੇ ਪੋਤੇ ਇੱਥੇ ਰਹਿ ਕੇ ਆਪਣਾ ਕੰਮ ਕਾਰੋਬਾਰ ਕਰਨ ਅਤੇ ਲੋਕਾਂ ਦੀ ਸੇਵਾ ਕਰਨ। ਵੱਡੇ ਪੋਤੇ ਨੂੰ ਮੈਂ LLB ਕਰਾਈ, ਵਕੀਲ ਬਣਾਇਆ, ਪ੍ਰੈਕਟਿਸ ਸ਼ੁਰੂ ਕੀਤੀ, ਪਰ ਉਹ ਨਹੀਂ ਟਿਕਿਆ ਇੱਥੇ, ਉਹ ਬਾਹਰ ਚਲਾ ਗਿਆ। ਉਸ ਤੋਂ ਬਾਅਦ ਇਹਦੀ ਵਾਰੀ ਆਈ, ਇਹਨੂੰ ਮੈਂ ਡਾਕਟਰ ਬਣਾ ਕੇ ਇਹੀ ਇਹਨੂੰ ਕਿਹਾ ਵੀ ਕਾਕਾ ਆਪਾਂ ਲੋਕਾਂ ਦੀ ਸੇਵਾ ਕਰਨੀ ਹੈ, ਸਾਰੀ ਜ਼ਿੰਦਗੀ ਆਪਾਂ ਸੇਵਾ ਕੀਤੀ ਹੈ, ਆਪਾਂ ਨੂੰ ਠੀਕ ਹੈ ਤੁਸੀਂ ਆਪਣਾ ਰੁਜ਼ਗਾਰ ਵੀ ਚਲਾਉਣਾ, ਪਰ ਰੁਜ਼ਗਾਰ ਦੇ ਨਾਲ ਨਾਲ ਸੇਵਾ ਨੂੰ ਮੁੱਖ ਰੱਖ ਕੇ ਘੱਟ ਕੀਮਤਾਂ 'ਤੇ ਤੁਸੀਂ ਇਹਨੂੰ ਹਸਪਤਾਲ ਨੂੰ ਚਲਾ ਕੇ ਅਤੇ ਜਿਵੇਂ ਆਪਾਂ ਨਾਮ ਬਣਾਇਆ ਇਸ ਇਲਾਕੇ ਦੇ ਵਿੱਚ ਉਸੇ ਤਰ੍ਹਾਂ ਤੁਸੀਂ ਨਾਮ ਬਣਾਓ ਆਪਣਾ। ਕਿ ਜਿੱਦਾਂ ਅਸੀਂ ਸਾਡੇ ਫਾਦਰ ਸਾਹਿਬ ਨੇ ਪਹਿਲਾਂ ਸੇਵਾ ਕੀਤੀ ਜੀ ਸਮਾਜ ਦੇ ਵਿੱਚ ਜੀ, ਅਤੇ ਅਸੀਂ ਤਾਂ ਇਸੇ ਇਹਨੂੰ ਇਹ ਕਹਿੰਦੇ ਕਿ ਤੂੰ ਵੱਧ ਤੋਂ ਵੱਧ ਸੇਵਾ ਕਰਨੀ ਹੈ। ਸੇਵਾ ਦੇ ਨਾਲ ਨਾਲ ਕੱਲ੍ਹ ਜਿੱਦਾਂ ਕੈਂਪ ਲਾਇਆ ਸੀ ਜੀ, ਕੱਲ੍ਹ ਫ੍ਰੀ ਮੈਡੀਸਨ ਦਾ ਕੈਂਪ ਜੀ, ਫ੍ਰੀ ਟੈਸਟ ਸੀ ਜੀ, ਸਾਰੇ ਕੈਂਪ ਲਾਏ ਜੀ। ਇਸੇ ਤਰ੍ਹਾਂ ਮੈਂ ਇਹਨੂੰ ਕਿਹਾ ਕਿ ਮਹੀਨੇ ਬਾਅਦ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਲੋਕਾਂ ਨੂੰ ਇਸ ਪ੍ਰਤੀ ਸਹੂਲਤਾਂ ਦਿੱਤੀਆਂ ਜਾਣ ਕਿ ਜਿੱਦਾਂ ਸਾਡਾ ਏਰੀਆ ਮੰਡ ਦਾ ਏਰੀਆ ਪੈਂਦਾ ਜੀ, ਮੰਡ ਦੇ ਵਿੱਚ ਬਹੁਤ ਵਾਰੀ ਫਲੱਡ ਆ ਚੁੱਕਾ ਜੀ, ਫਲੱਡ ਆਉਣ ਜਾ ਕੇ ਕਮਜ਼ੋਰ ਆ ਸਾਡੇ ਲੋਕ ਜੀ, ਜਾਂ ਇਹਨਾਂ ਨੂੰ ਸਿਹਤ ਸਹੂਲਤਾਂ ਜ਼ਿਆਦਾ ਜ਼ਰੂਰਤ ਆ ਜੀ। ਵੱਧ ਤੋਂ ਵੱਧ ਅਸੀਂ ਸੇਵਾ ਕਰਨ ਵਾਲੇ ਪਾਸੇ ਧਿਆਨ ਦੇਵਾਂਗੇ, ਹੋਰ ਪਾਸੇ ਨਹੀਂ ਦੇਵਾਂਗੇ। ਐਕਸਪੀਰੀਅੰਸ ਜੀ ਐਨ ਮਾਈ ਸਟਾਫ ਇਜ਼ ਮਾਈ ਆਰਮ, ਵਿਦਆਊਟ ਦੈਮ ਆਈ ਹੈਵ ਨਥਿੰਗ, ਦਿਸ ਇਜ਼ ਮਾਈ ਪਾਰਟ।
ਪਪੂ ਕਿੱਦਾਂ ਤੁਹਾਨੂੰ ਲੱਗਦਾ ਜਦੋਂ ਤੁਹਾਡੇ ਆਪਣੀ ਪਿੰਡ ਦਾ ਜਿਹੜਾ ਹੈਗਾ ਬੱਚਾ ਸੇਵਾ ਕਰ ਰਿਹਾ ਹੈਗਾ ਅਰਵਿੰਦ ਔਰ ਬਹੁਤ ਹੀ ਨਰਮ ਸੁਭਾਅ ਦਾ ਬੱਚਾ ਔਰ ਡਾਕਟਰ ਦੇ ਨਾਲ ਨਾਲ ਇੱਕ ਵਧੀਆ ਇਨਸਾਨ ਜਿਹੜਾ ਕਿ ਬਾਪੂ ਜੀ ਨੇ ਜਿਹੜਾ ਇਹਨਾਂ ਦੇ ਦਾਦਾ ਜੀ ਨੇ ਇਹਨੂੰ ਵਾਈਬ੍ਰੇਸ਼ਨਾਂ ਦਿੱਤੀਆਂ ਪੋਜ਼ਿਟਿਵ ਕੀ ਕਹਿਣਾ ਚਾਹੋ ਸਾਨੂੰ ਤਾਂ ਬਹੁਤ ਖੁਸ਼ੀ ਆਏ ਬੱਚੇ ਦੀ ਜਾਣੀ ਦੇਸ਼ ਦੀ ਸੇਵਾ ਕਰੂੰਗਾ ਔਰ ਜਿਵੇਂ ਤੁਸੀਂ ਆਏ ਹੋ ਦਵਾਈ ਲੈਣ ਮਤਲਬ ਇਲਾਕੇ ਦੀ ਅਸੀਂ ਦਵਾਈ ਲੈਣ ਆਏ ਹਾਂ ਸਾਡਾ ਬੱਚਾ ਆਪਦਾ ਹੀ ਆ ਤੁਹਾਨੂੰ ਤੇ ਜਦੋਂ ਦਵਾਈ ਲੈਣ ਆਉਂਦੇ ਤਾਂ ਤੁਹਾਨੂੰ ਵਧੀਆ ਲੱਗਦਾ ਮਤਲਬ ਜਿੰਨਾ ਵਧੀਆ ਲੱਗਦਾ ਸਾਨੂੰ ਮਤਲਬ ਵਧੀਆ ਤੁਹਾਡਾ ਟ੍ਰੀਟ ਹੁੰਦਾ ਹਾਂਜੀ ਹਾਂ ਸਾਰਾ ਸਟਾਫ ਵੀ ਵਧੀਆ ਬਿਲਕੁਲ ਔਰ ਦਵਾਈ ਸਮਝਦਾ ਵੀ ਹੈ ਔਰ ਪਿਆਰ ਨਾਲ ਸਮਝਾਉਂਦਾ ਪਿਆਰ ਨਾਲ ਬਹੁਤ ਬਹੁਤ ਨੇਕ ਬੱਚਾ